2,000 रुपए नू लैके दोस्त ने किया अपने ही दोस्त का कत्ल। खबर आ रही है विधानसभा हलका पट्टी के अधीन पेंदे पिंड शहीद विखे 2,000 रुपए नू लैके दोस्त ने अपने दोस्त का किया कत्ल। इस संबंधी जानकारी देंदे हुए फतेह सिंह ने दसिया कि उसका भरा सुखविंदर सिंह जो कि रात नू घरों किसी काम लिए बाहर गया सी अते उसके दोस्त मनदीप सिंह उर्फ दौरी ने जो कि उसके भरा सुखविंदर सिंह को 2,000 रुपए की लगातार मंग कर रहा है। सुखविंदर सिंह ने उसनों पैसे देने तो इनकार कर दिता। मनदीप सिंह दौरी उस को पैसे खोन लग पाया जिस गल को लेकर इन्हों तकरार हो गया। मनदीप सिंह दौरी ने उसके सिर में दातर मार के उसनों गंभीर रूप से जख्मी कर दिता और जख्मी सुखविंदर सिंह पिंड के छप्पड़ में सुट आया जिते उसकी मौत हो गई। पीड़ित परिवार ने दसिया है कि इस संबंधी थाना सदर पट्टी पुलिस ने जाणू करवा दिता गया है। उधर मौके पर पहुंचे थाना सदर पट्टी के SHO हरिंदर सिंह ने लाश को कब्जे में लैके उक्त मनदीप सिंह दौरी ते कतल का मुकदमा दर्ज कर लिया। अगली कार्रवाई शुरू कर दी गई है। तरन तारण तो रिमपर गोलन की विशेष रिपोर्ट लाइव भारत। ਸੰਜੀ ਕੀ ਨਾਂ ਤੁਹਾਡਾ? ਇਹ ਜਿਨ੍ਹਾਂ ਦਾ ਕਤਲ ਹੋਇਆ ਤੁਹਾਡੇ ਕੀ ਲੱਗਦੇ ਆ? ਇਹ ਕਿਹੜੀ ਗੱਲ ਤੋਂ ਕਤਲ ਕੀਤਾ ਇਹਨਾਂ ਦਾ? ਪੈਸੇ ਖਾਂਦੇ ਸੀ। ਕੌਣ ਖਾਂਦਾ ਸੀਗਾ? ਉਹ ਮੁੰਡਾ ਬਾਹਰਲੇ ਵਿਹੜੇ ਦਾ। ਕੀ ਨਾਂ ਸੀ ਉਹਦਾ? ਇਹ ਜਦੋਂ ਤੁਹਾਨੂੰ ਕਿਹਨੇ ਦੱਸਿਆ ਵੀ ਇਹਨਾਂ ਦਾ ਉੱਥੇ ਕਤਲ ਹੋਇਆ ਪਿਆ? ਸਾਨੂੰ ਦੱਸ ਕੇ ਗਿਆ ਸੀ। ਜਦੋਂ ਤੁਸੀਂ ਗਏ ਉਦੋਂ ਜਿੰਦੇ ਸੀਗੇ? ਹਾਂਜੀ ਜਿੰਦੇ। ਇਹਨਾਂ ਨੇ ਆਪ ਦੱਸਿਆ ਕਿ ਉਸ ਬੰਦੇ ਨੇ? ਹਾਂਜੀ ਆਪ ਦੱਸਿਆ। ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਕੀਤੀ? ਹਾਂਜੀ। ਤੁਸੀਂ ਪੁਲਿਸ ਤੋਂ ਕੀ ਮੰਗ ਕਰਦੇ? ਅਸੀਂ ਸਰ ਕਿੰਨੇ ਆ ਕਿ ਸਜ਼ਾ ਦੇਵੇ ਜੀ। ਫਤਿਹ ਸਿੰਘ ਭਾਜੀ, ਜਿਹੜਾ ਇਹ ਕਤਲ ਹੋਇਆ ਇਹ ਤੁਹਾਡਾ ਕੀ ਲੱਗਦਾ ਬੰਦਾ? ਇਹ ਭਰਾ ਮੇਰਾ ਜੀ। ਇਹ ਕਿਤਨਾ ਹੋਇਆ ਕਤਲ ਇਹਨਾਂ ਦਾ? ਇਹ ਰਾਤ ਗਿਆ ਕਿਤੇ ਪੀਣ ਖਾਣ ਪੈਗ ਸੈਗ ਲਾਉਣ ਤੇ ਮੁੜ ਕੇ ਆ ਗਿਆ ਉੱਥੇ। ਆਈ ਮੈਂ ਮੰਡੀ ਗਿਆ, ਮੰਡੀਓਂ ਆਇਆ ਮੈਂ ਜਦੋਂ ਦਿਨੇ ਉਹਨਾਂ ਦੱਸਿਆ ਮੈਨੂੰ ਕਿਸੇ ਬੰਦੇ ਨੇ, ਉੱਥੋਂ ਫਿਰ ਚੁੱਕ ਕੇ ਲਿਆਂਦਾ ਇਹਨੂੰ। ਸੱਟ ਪਿੱਟ ਲਵਾਈ ਲੱਗੀ ਹਰੇ। ਇਹ ਕਿੰਨੇ ਕਤਲ ਕੀਤਾ? ਇਹ ਦੌਰੀ ਸਿੰਘ ਜੋ ਮੁੰਡਾ ਹੈ ਉਹਨੇ। ਕਿਹੜੀ ਗੱਲ ਤੋਂ ਕੀਤਾ? ਪੈਸੇ ਖੋਹਦੇ ਸੀ। ਕਿੰਨੇ ਪੈਸੇ ਇਹਦੇ ਕੋਲ? ਪੈਸੇ ਹੋਊਗਾ ਹੋਊਗਾ 2,500 ਹੋਊਗਾ। ਕਿਹੜਾ ਕਿਹੜਾ ਬੰਦਾ ਸੀਗਾ ਜਿੰਨਾ ਮਾਰਿਆ? ਹਾਲੇ ਸਿੰਗਲ ਇੱਕੋ ਹੀ ਆ ਜੀ, ਉਹ ਦੌਰੀ ਮੁੰਡੇ ਦਾ ਨਾਂ ਇਹਨੇ ਲਿਆ ਵਾ ਜੀ। ਤੇ ਜਿਹੜੇ ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਕੀਤੀ? ਹਾਂਜੀ। ਕੀ ਕਾਰਵਾਈ ਕੀਤੀ? ਫੜ ਕੇ ਉਹ ਲੈ ਗਏ ਜੀ ਉਹਨੂੰ। ਹਾਂਜੀ ਸਰ, ਜਿਹੜਾ ਕਤਲ ਹੋਇਆ ਜੀ ਇਹ ਕਿਸ ਕਾਰਨ ਨੂੰ ਹੋਇਆ ਜੀ? ਜਿਹੜਾ ਇਹ ਕਤਲ ਹੈ ਇਹ ਜਿਹੜਾ ਮਨਦੀਪ ਸਿੰਘ ਲਈ ਦੌਰੀ ਜਿਹੜਾ ਤੇ ਇਕੱਠੇ ਜਿਹੜੇ ਆਪਸ ਵਿੱਚ ਦੀ ਮਤਲਬ ਅੱਗੇ ਵੀ ਝਗੜੇ ਝੁਗੜੇ ਆ ਤੇ ਹੁਣ ਵੀ ਕੱਲ੍ਹ ਵੀ ਕਿਤੇ ਇਹਨਾਂ ਨੇ ਸ਼ਰਾਬ ਸ਼ੁਰੂ ਕੀਤੀ ਆਪਸ ਵਿੱਚ ਦੀ, ਸ਼ਰਾਬ ਪੀ ਕੇ ਇਹਨਾਂ ਦਾ ਉੱਥੇ ਝਗੜਾ ਹੋਇਆ ਜਿੱਥੇ ਇਹਦੇ ਸਿਰ ਤੇ ਉੱਤੇ ਕਾਪੇ ਦਾ ਵਾਰ ਕੀਤਾ ਗਿਆ ਜਿਸ ਤੇ ਇਹਦੀ ਉਸ ਨਾਲ ਮੌਤ ਹੋ ਗਈ ਸੱਟਾਂ ਨਾਲ। ਜੀ ਸਰ, ਕੀ ਕਾਰਵਾਈ ਕੀਤੀ ਉਹਨਾਂ ਬੰਦਿਆਂ ਦੇ? ਅਰੈਸਟ ਕੀਤੀ ਸਰ? ਇੰਨੀ ਜਿਹੜੇ ਹਜੇ ਇਹਨਾਂ ਦਾ ਜਿਹੜੀ ਤਫਤੀਸ਼ ਕਰਕੇ ਹੁਣ ਇਹਦਾ ਪੋਸਟਮਾਰਟਮ ਕਰਾ ਕੇ 302 'ਚ ਪਰਚਾ ਦਰਜ ਕਰ ਲੱਗੇ ਆ ਮਨਦੀਪ ਸਿੰਘ ਇਸ ਦੌਰੀ 'ਤੇ। ਉਸ ਤੋਂ ਬਾਅਦ ਜਿਹੜੀ ਆ ਅਗਲੀ ਤਫਤੀਸ਼ ਹੋ ਚੁੱਕੀ।